ਮੈਂ ਜਦੋਂ ਕੋਈ ਕੰਮ ਕੀਤਾ ਨਹੀਂ ਹੁੰਦਾ ਪਹਿਲਾਂ ਕਿੰਨੀ ਝਿਜਕ ਹੁੰਦੀ ਹੈ ਵੀ ਪਤਾ ਨਹੀਂ ਕੀ ਹੋ ਜੂ, ਪਤਾ ਨਹੀਂ ਕਿਵੇਂ ਹੋ ਜੂ। ਜਿਹੜਾ ਸਨੋ 'ਚ ਅੱਗ ਦੇ ਦੁਆਲੇ ਬਹਿਣ ਦਾ ਉਹ ਹੈ ਸਵਾਦ ਹੈ, ਇਹਦੀ ਗੱਲ ਅੱਡਦੀ ਹੈ। It's a Chatti Kala Overlanders production. ਉਹ ਦਰਖਤਾਂ 'ਚੋਂ ਲੱਭਿਆ। ਇਹ ਟ੍ਰਿਪ ਪਲਾਨ ਕਰਦਿਆਂ ਨੂੰ ਸਾਨੂੰ ਕਾਫੀ ਟਾਈਮ ਹੋ ਗਿਆ ਸੀ। ਸਾਡਾ ਪਲਾਨ ਸੀ ਕਿ ਵਿਕਟੋਰੀਆ ਦੇ ਜਿਹੜੇ ਅਲਪਾਈਨ ਰੀਜਨਸ ਆ ਉੱਥੇ ਜਾ ਕੇ ਕੈਂਪ ਕਰਨ ਦਾ ਤੇ ਉੱਥੋਂ ਦੀਆਂ 4 ਵੀਲ ਡਰਾਈਵ ਟਰੈਕਸ ਨੂੰ ਐਕਸਪਲੋਰ ਕਰਨ ਦਾ। ਅਸੀਂ ਚੂਜ਼ ਕੀਤਾ ਮਾਊਂਟ ਮੈਟਲੌਕ। ਹਿਸਟੋਰਿਕ ਮਾਰਕਰ ਨੂੰ ਇੱਥੇ ਸਾਲੀ ਕਿਹੜੀ ਜਿਉਣੇ ਮੋੜ ਦੀ ਸਮਾਧ ਹੋਣੀ ਹੁੰਦੀ ਹੈ। ਇਹ ਇੱਕ ਪਹਾੜੀ ਆ ਜੋ ਤਕਰੀਬਨ 1350 ਮੀਟਰ ਦੀ ਉਚਾਈ ਤੇ ਆ। ਫਿਊਲ ਦਾ ਪ੍ਰਾਈਸ ਸੀਗਾ 2 ਸੈਂਟ ਪਰ ਲੀਟਰ। ਨੂੰ ਕ੍ਰਾਸ ਕਰਨ ਤੋਂ ਪਹਿਲਾਂ ਜ਼ਰੂਰੀ ਹੁੰਦਾ ਵੀ ਉਹਦੇ ਪਾਣੀ ਦਾ ਲੈਵਲ ਚੈੱਕ ਕਰ ਲਓ। ਅਸੀਂ ਘਰੋਂ ਟਾਈਮ ਨਾਲ ਹੀ ਸਵੇਰ ਚੱਲ ਪਏ ਕਿਉਂਕਿ ਸਾਡੀ ਡਰਾਈਵ ਤਕਰੀਬਨ 3 ਘੰਟੇ ਦੀ ਸੀ। ਪਰ ਇਸ ਤੋਂ ਪਹਿਲਾਂ ਸਾਡਾ ਰਾਹ ਵਿੱਚ ਇੱਕ ਪਿਟ ਸਟਾਪ ਸੀ। ਸਾਨੂੰ ਇੱਕ ਕਾਰ ਸ਼ਾਪ ਤੇ ਰੁਕਣਾ ਪਿਆ ਕਿਉਂਕਿ ਉੱਥੋਂ ਅਸੀਂ ਡੀਜ਼ਲ ਐਡੀਟਿਵ ਲੈਣਾ ਸੀ। ਇਹ ਐਡੀਟਿਵ ਲਿਆ ਆਪਾਂ, ਡੀਜ਼ਲ 'ਚ ਜਾਂਦਾ ਇਹ। ਜਦੋਂ ਆਪਾਂ ਸਨੋ 'ਚ ਜਾਂਦੇ ਆ ਤੇ ਡੀਜ਼ਲ ਆ ਜਿਹੜਾ 0 ਡਿਗਰੀ ਤੋਂ ਥੱਲੇ ਜੈਲ ਅਪ ਹੋ ਜਾਂਦਾ, ਸੋ ਕਾਰ ਸਟਾਰਟ ਨਹੀਂ ਹੁੰਦੀਗੀ। ਇਹਦੇ ਕਰਕੇ ਇਹ ਆਪਾਂ ਟੈਂਕ 'ਚ ਪਾ ਦਿਆਂਗੇ ਤੇ ਸੁਬਾਹ ਕੋਈ ਟਰਬਲ ਨਹੀਂ ਹੋਣੀ। ਇਹ ਬਹੁਤ ਜ਼ਰੂਰੀ ਆ। ਜਾਂ ਤਾਂ ਤੁਸੀਂ ਇਹ ਡੀਜ਼ਲ ਐਡੀਟਿਵ ਪਾਓ ਜਾਂ ਉੱਥੇ ਨੇੜੇ ਜਾ ਕੇ ਅਲਪਾਈਨ ਡੀਜ਼ਲ ਪਾਓ ਕਿਸੇ ਪੰਪ ਤੋਂ, ਤਾਂ ਜੋ ਰਾਤ ਨੂੰ ਜਦੋਂ ਠੰਡ ਹੋਊਗੀ ਤੁਹਾਡਾ ਡੀਜ਼ਲ ਜੰਮੇ ਨਾ ਤਾਂ ਸੁਬਾਹ ਕਾਰ ਸਟਾਰਟ ਕਰਨ 'ਚ ਪ੍ਰੋਬਲਮ ਨਾ ਆਵੇ। ਸਾਨੂੰ ਤਕਰੀਬਨ ਘੰਟਾ ਹੋ ਗਿਆ ਚੱਲਿਆਂ ਨੂੰ ਤੇ ਅਸੀਂ ਇੱਥੇ ਆ ਗਏ ਯਾਰਾ ਵੈਲੀ ਦੇ ਏਰੀਏ 'ਚ। ਬਹੁਤ ਸੋਹਣੀ ਜਗ੍ਹਾ ਇਹ, ਜੇ ਕਦੇ ਟਾਈਮ ਲੱਗਿਆ ਤਾਂ ਆਇਓ। ਤੇ ਇੱਥੇ ਰੋਡਸ ਆ ਬਟ ਬਹੁਤ ਵਾਈਂਡੀ ਆ ਤੇ ਸ਼ੋਲਡਰ ਹੈ ਨਹੀਂਗਾ ਰੋਡ ਦੀ ਸਾਈਡ ਤੇ। ਅਸੀਂ ਫਸ ਗਏ ਬੱਸ ਦੇ ਪਿੱਛੇ। ਸਾਨੂੰ ਫਿਰ ਤਕਰੀਬਨ 20 ਮਿੰਟ ਉਹਦੇ ਮਗਰ 40 ਦੀ ਸਪੀਡ ਤੇ, ਕਿਉਂਕਿ ਚੜ੍ਹਾਈ ਹੈ ਇੱਕ ਤਾਂ ਇੱਕ ਰੋਡ ਵਾਈਂਡੀ ਆ, ਸੋ ਉਹ ਹੌਲੀ ਚੱਲਦੇ ਆ। ਸੋ ਉਹਨੇ ਜਗ੍ਹਾ ਉਹਨੂੰ ਲੱਭੀ ਤੇ ਉਹਨੇ ਪੁੱਲ ਓਵਰ ਕੀਤਾ, ਫਿਰ ਅਸੀਂ ਉਹਨੂੰ ਕ੍ਰਾਸ ਕੀਤਾ। ਬਾਈ ਮੇਰੇ ਮਗਰ ਹੀ ਆ। ਯਾਰਾ ਵੈਲੀ ਦਾ ਇਹ ਏਰੀਆ ਜ਼ਿਆਦਾ ਇੱਥੇ ਪਾਈਨ ਫੋਰੈਸਟ ਆ। ਜਿਹੜਾ ਸਾਈਡ ਤੇ ਤੁਸੀਂ ਵੇਖੋ ਤਾਂ ਸਾਰੇ ਕਿਤੇ ਇੱਥੇ ਫਰਨਸ ਨਾਲ ਭਰਿਆ ਹੋਇਆ ਇਹ। ਹੁਣ ਪਹਾੜਾਂ ਦੇ ਵਿੱਚ ਆ ਗਏ ਆ ਤੇ ਧੁੰਦ ਡਿੱਗਣ ਲੱਗ ਗਈ ਆ ਥੱਲੇ। ਤਕਰੀਬਨ 2 ਘੰਟੇ ਡਰਾਈਵ ਕਰਨ ਤੋਂ ਬਾਅਦ ਅਸੀਂ ਪਹੁੰਚ ਗਏ ਲੇਕ ਮਾਊਂਟੇਨ ਸਕੀ ਰਿਜ਼ੋਰਟ ਦੇ ਕੋਲ। ਸਕੂਲ ਹੌਲੀਡੇਜ਼ ਹੋਣ ਕਰਕੇ ਇੱਥੇ ਸਾਨੂੰ 35-40 ਮਿੰਟ ਦਾ ਟ੍ਰੈਫਿਕ ਵੀ ਲੱਗ ਗਿਆ। ਲਓ ਜੀ, ਟ੍ਰੈਫਿਕ ਮੁੱਕ ਗਿਆ। ਫਰਸਟ੍ਰੇਸ਼ਨ ਤਾਂ ਹੁੰਦੀ ਆ ਬਟ ਦੈਟਸ ਓਕੇ, ਪਾਰਟ ਆਫ ਲਾਈਫ। ਰੋਡ ਦੀ ਸਾਈਡ ਤੇ ਪਈ ਬਰਫ਼ ਤੋਂ ਪਤਾ ਲੱਗ ਰਿਹਾ ਸੀ ਕਿ ਅਸੀਂ ਐਲਟੀਟਿਊਡ ਵੱਲ ਵੱਧ ਰਹੇ ਹਾਂ, ਪਰ ਅਸੀਂ ਡਿਸਾਈਡ ਕੀਤਾ ਕਿ ਅੱਜ ਰਾਤ ਨੂੰ ਕਿਤੇ ਕੈਂਪ ਕਰਾਂਗੇ ਤੇ ਸਵੇਰ ਮਾਊਂਟ ਮੈਟਲੌਕ ਜਾਵਾਂਗੇ। ਅਸੀਂ ਵਾਰਬਰਟਨ ਵੁੱਡਸ ਪੁਆਇੰਟ ਰੋਡ ਤੋਂ ਲੈਫਟ ਲਿਆ ਕੌਰਨ ਹਿਲ ਰੋਡ ਤੇ ਉਸ ਤੋਂ ਅੱਗੇ ਅਪਰ ਕ੍ਰੋਨਨਸ ਟਰੈਕ ਤੇ ਅਸੀਂ ਰਾਈਟ ਲੈ ਲਿਆ। ਅਪਰ ਕ੍ਰੋਨਨਸ ਟਰੈਕ ਵੈਸੇ ਤਾਂ ਮੀਡੀਅਮ ਡਿਫਿਕਲਟੀ ਰੇਟਡ ਟਰੈਕ ਆ, ਪਰ ਵਿੰਟਰ ਵਿੱਚ ਇਹ ਥੋੜੀ ਜਿਹੀ ਔਖੀ ਹੋ ਜਾਂਦੀ ਆ ਕਿਉਂਕਿ ਇਹ ਏਰੀਆ ਬਹੁਤ ਮੜੀ ਤੇ ਸਲਿਪਰੀ ਆ। ਸੋ ਤੁਹਾਡੀ ਕਾਰ ਦੇ ਲੋ ਰੇਂਜ ਗੀਅਰਸ ਤੇ ਡਿਫ ਲੌਕ ਹੋਣ ਤਾਂ ਤੁਹਾਡਾ ਐਕਸਪੀਰੀਅੰਸ ਠੀਕ ਰਹੂਗਾ। ਚੱਕਰ ਪੈ ਗਿਆ ਬਾਈ, ਅੱਗੇ ਮੈਨੂੰ ਲੱਗਦਾ ਟੋਆ ਆ ਗਿਆ। ਬਾਈ ਨਿਕਲ ਕੇ ਚੈੱਕ ਕਰ ਰਿਹਾ ਬਈ ਜ਼ਿਆਦਾ ਡੂੰਘਾ ਨਾ ਹੋਵੇ। ਕਈ ਵਾਰੀ ਨਾ ਬੁਸ਼ ਕੈਂਪ ਕਰਦਾ ਬੰਦਾ ਵੀ ਕਿਤੇ ਵੀ ਕੈਂਪ ਕਰ ਲੈਂਦਾ, ਕਈ ਗੱਲਾਂ ਦਾ ਧਿਆਨ ਰੱਖਣਾ ਪੈਂਦਾ। ਇੱਕ ਗੱਲ ਹੈ ਦਰਖਤਾਂ ਤੋਂ ਦੂਰ ਕੈਂਪ ਕਰਨ ਲਈ ਵੀ, ਜਿਵੇਂ ਹੁਣ ਹਵਾ ਚੱਲੀ ਜਾਂਦੀ ਹੈ, ਰਾਤ ਝੱਖੜ ਸੀਗਾ, ਆਹ ਦੇਖੋ ਦਰਖਤ, ਜੇ ਇੱਥੇ ਕੋਈ ਕਾਰ ਖੜੀ ਹੁੰਦੀ ਰਗੜਤਾ ਸੀ ਕੰਮ।
ਹੁਣ ਦੇਖਣ ਨੂੰ ਬਾਵਾ ਵੱਡਾ ਦਰਖਤ ਲੱਗਦਾ ਇਹ, ਮੈਂ ਕਿ ਨਾਲੇ ਹਰਾ ਦਰਖਤ ਆ, ਕੋਈ ਐ ਨਹੀਂ ਹੈਗਾ ਵੀ ਸੁੱਕਿਆ ਪਿਆ, ਪਰ ਝੱਖੜ ਨੇ ਆ ਜੜੋਂ ਚੱਕਤਾ। ਤਾਂ ਕਰਕੇ ਮੇਕ ਸ਼ੋਰ ਵੀ ਇਹ ਤੋਂ ਹਮੇਸ਼ਾ ਦੂਰ, ਕਿਸੇ ਵੀ ਵੱਡੇ ਦਰਖਤ ਤੋਂ ਦੂਰ ਕੈਂਪ ਕਰੋ। ਹਾਂਜੀ ਬਾਈ ਜੀ, ਕਿਵੇਂ ਹੈ ਸੈਟਿੰਗ? ਸੈਟਿੰਗ ਠੀਕ ਆ ਯਾਰ। ਅਪਰ ਕਰੋਨੈਂਸ ਟਰੈਕ ਆਪਾਂ ਵਿਚਾਲੇ ਜੇ ਆ ਗਏ ਆ ਤੇ ਹਾਂ, ਤੇ ਇਦੋਂ ਬਾਅਦ ਹੁਣ ਚੜਾਈ ਚੜੂਗੀ ਤਾਂ ਨੂੰ। ਹਾਂ ਸੋ ਮੈਂ ਸੋਚਦਾ ਇੱਥੇ ਨਾਲੇ ਬ੍ਰੇਕ ਲੈ ਲਈਏ, ਕਾਫੀ ਕੁਫੀ ਪੀ ਲਈਏ, ਹਾਂ, ਤੇ ਫਿਰ ਆਪਾਂ ਦੇਖਦੇ ਹਾਂ ਅੱਗੇ ਜਾ ਕੇ ਮਾਊਂਟ ਮੈਟਲੌਕ ਕਿਵੇਂ ਆ ਕੰਮ। ਸਹੀ ਗੱਲ ਹੈ। ਉੱਥੋਂ ਤੱਕ ਜਾਂਦੇ ਆ, ਪੀਕ ਤੱਕ। ਬਣਾਓ ਫਿਰ ਚਾਹ। ਠੰਡ ਬਹੁਤ ਆ ਬਾਈ, ਹਾਂ ਕਾਫੀ ਚੰਗੀ ਵੀ ਬੜੀ ਲੱਗੂ ਹਨਾ। ਹਾਂ, ਠੰਡ ਦਾ ਤਾਰ ਦਿੰਦੇ, ਪਰ ਇਹ ਸੂਰਜ ਬਾਹਲਾ ਖੜਾ ਟਾਈਮ ਨਹੀਂ ਹੋਇਆ। ਸਕੂਲ ਹੌਲੀਡੇਜ਼ ਕਰਕੇ ਨਾ ਯਾਰ ਰਸ਼ ਹੋ ਜਾਂਦਾ ਹਨਾ। ਹਾਂ, ਸ਼ਾਮ ਹੋ ਗਈ ਸੀ ਤੇ ਠੰਡ ਬਹੁਤ ਵੱਧ ਰਹੀ ਸੀ, ਸੋ ਅਸੀਂ ਡਿਸਾਈਡ ਕੀਤਾ ਕਿ ਟਰੈਕ ਦੇ ਸਾਈਡ ਤੇ ਹੀ ਕਿਤੇ ਫਲੈਟ ਸਪੌਟ ਲੱਭ ਕੇ ਕੈਂਪ ਕੀਤਾ ਜਾਵੇ। ਇੱਕ ਬਾਈ ਦਾ ਕਮੈਂਟ ਆਇਆ ਬਾਈ ਫੇਸਬੁੱਕ ਤੇ, ਕੀ ਕਹਿੰਦਾ ਵੀਰੇ ਤੁਹਾਡਾ ਚੈਨਲ ਠੀਕ ਆ, ਵੀਡੀਓ ਠੀਕ ਹੁੰਦੀਆਂ, ਹਾਂ ਪਰ ਜੇ ਕਹਿੰਦਾ ਤੁਸੀਂ ਚੈਨਲ ਚਲਾਉਣਾ ਹਾਂ ਜਾਂ ਤਾਂ ਕਹਿੰਦਾ ਕੋਈ ਕੁੜੀ ਨਾਲ ਰੱਖੋ, ਹਾਂ ਤੇ ਜਾਂ ਕਹਿੰਦਾ ਬਾਈ ਹੁਣ ਕਹਿੰਦਾ ਫੁਕਰੇ ਨਾ ਮਾਰੋ, ਇੱਕ ਦੂਜੇ ਨੂੰ ਗਾਲਾਂ ਕੱਢੋ। ਹਾਂ ਮੈਂ ਯਾਰ ਆਹ ਕੰਮ ਦਾ ਔਖਾ ਹੈ, ਆਹ ਤਾਂ ਹੁਣ ਧੱਕਾ ਜਮਾ ਹਾਂ, ਕਿ ਨਹੀਂ। ਆਪਾਂ ਤਾਂ ਉਹਦਾ ਕੰਟੈਂਟ ਬਣਾ ਸਕਦੇ ਹਾਂ ਹੁਣ, ਵੀ ਜਿਹੜੀ ਚੀਜ਼ ਵੇਖਣੀ ਹੁਣ ਉਹੀ ਵੇਖੂਗਾ। ਸਹੀ ਗੱਲ ਹੈ। ਦਿਨ ਬਾਈ ਢਲ ਗਿਆ, ਹਾਂ ਮਤਲਬ ਤਾਂ ਬੱਦਲ ਹੋ ਗਏ ਤੇ ਟਾਈਮ ਨਾਲੋਂ ਪਹਿਲਾਂ ਹਨੇਰਾ ਹੁੰਦਾ ਜਾਂਦਾ ਹਨਾ। ਹਾਂ, ਸੋ ਅਸੀਂ ਸੋਚਿਆ ਇੱਥੇ ਹੀ ਕੈਂਪ ਕਰਦੇ ਹਾਂ ਅੱਜ। ਟਰੈਕ ਆ ਜਿਹੜੀ ਇਹ ਸੁਬਾ, ਕਿਉਂਕਿ ਉੱਚੀ ਚੜ੍ਹਾਈ ਆ ਉੱਥੇ, ਤੇ ਉੱਥੇ ਟਾਈਮ ਲੱਗ ਸਕਦਾ ਸਾਨੂੰ। ਕਈ ਵਾਰੀ ਕਾਰ ਫਸ ਜਾਂਦੀ ਆ, ਤੇ ਫਿਰ ਇਹ ਨਾ ਹੋਵੇ ਹਨੇਰੇ 'ਚ ਨਾ ਕੈਂਪ ਹੋਵੇ ਨਾ ਟਰੈਕ ਹੋਵੇ ਹਨਾ। ਹਨੇਰੇ 'ਚ ਮਤਲਬ ਜਿਵੇਂ ਆਪਣਾ ਪ੍ਰਿੰਸੀਪਲ ਹੈ ਵੀ ਦਿਨੇ ਦਿਨੇ ਕੈਂਪ ਕਰਨਾ, ਦਿਨੇ ਕੈਂਪ ਕਰਨਾ, ਕਿਉਂਕਿ ਹਨੇਰੇ 'ਚ ਇੱਕ ਵਾਰੀ ਗੱਡੀ ਫਸ ਗਈ, ਮੁੜ ਕੇ ਨਾ ਇੱਧਰ ਦਾ ਨਾ ਉੱਧਰ ਦਾ ਬੰਦਾ, ਨਾਲੇ ਤੁਹਾਡਾ ਐਕਸਪੀਰੀਅੰਸ ਖਰਾਬ ਹੋ ਜਾਂਦਾ। ਕੌਫੀ ਖਤਮ ਕਰਨ ਤੋਂ ਬਾਅਦ ਅਸੀਂ ਚੱਲ ਪਏ ਆਪਦੇ ਸਾਰਿਆਂ ਤੋਂ ਜ਼ਰੂਰੀ ਟਾਸਕ ਵੱਲ, ਜੋ ਸੀ ਸੁੱਕੀ ਲੱਕੜ ਇਕੱਠੀ ਕਰਨੀ। ਵੈਸੇ ਤਾਂ ਸਾਡੇ ਆਸੇ-ਪਾਸੇ ਵੱਡਾ ਜੰਗਲ ਸੀ, ਪਰ ਇਹ ਅਲਪਾਈਨ ਰੀਜਨ ਹੋਣ ਕਰਕੇ ਇੱਕ ਤਾਂ ਇੱਥੇ ਮੀਂਹ ਬਹੁਤ ਪੈਂਦਾ, ਇੱਕ ਸਨੋ ਹੁੰਦੀ ਹੈ ਇੱਥੇ, ਸੋ ਜਿਹੜੀ ਲੱਕੜ ਥੱਲੇ ਡਿੱਗ ਜਾਂਦੀ ਆ ਉਹ ਗਿੱਲੀ ਹੋ ਜਾਂਦੀ ਆ। ਸੋ ਖੜੇ ਸੁੱਕੇ ਦਰਖਤ ਸਾਨੂੰ ਲੱਭ ਕੇ ਲੱਕੜ ਇਕੱਠੀ ਕਰਨੀ ਪਈ। ਜਦੋਂ ਆਏ ਠੰਡ ਹੈ, ਹੁਣ ਠੰਡ 'ਚ ਕੁੱਕ ਕਰਨ ਨੂੰ ਜੀ ਨਹੀਂ ਕਰਦਾ। ਹੁਣ ਆਹ ਨਾ ਜਿਹੜਾ ਇਹ ਡੀਹਾਈਡਰੇਟਡ ਫੂਡ ਹੈ, ਇਹ 'ਚ ਬੋਇਲਿੰਗ ਵਾਟਰ ਪਾ ਕੇ, ਪਾਣੀ ਉਬਾਲ ਕੇ, ਪਾਣੀ ਵਿੱਚ ਪਾ ਕੇ 10 ਮਿੰਟ ਰੱਖੋ ਉਹਦੇ 'ਚ, ਤੇ ਖਾਣ ਨੂੰ ਤਿਆਰ ਹੈ। ਜੇ ਸਨੋ ਕੈਂਪਿੰਗ ਦੇ ਵਿੱਚ ਰਾਤ ਨੂੰ ਕੰਫਰਟੇਬਲ ਸੌਣਾ, ਤਾਂ ਕੁਝ ਗੱਲਾਂ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਆ। ਇੱਕ ਤਾਂ ਤੁਹਾਡਾ ਡਿਨਰ ਆ ਜਿਹੜਾ ਪੂਰਾ ਫਿਲਿੰਗ ਹੋਵੇ, ਤੇ ਦੂਜਾ ਤੁਹਾਡਾ ਸਲੀਪਿੰਗ ਬੈਗ ਆ ਜਿਹੜਾ ਉਹ ਪ੍ਰੋਪਰ ਰੇਟਡ ਹੋਵੇ। ਵਿਕਟੋਰੀਆ ਵਿੱਚ -10 ਤੇ -15 ਦੀ ਕੰਫਰਟ ਰੇਟਿੰਗ ਬਹੁਤ ਆ। ਇਸ ਤੋਂ ਇਲਾਵਾ ਬੈੱਡ ਦੇ ਵਿੱਚ ਵਾਰਮ ਹੋ ਕੇ ਪੈਣਾ ਬਹੁਤ ਜ਼ਰੂਰੀ ਆ, ਕਿਉਂਕਿ ਜੇ ਤੁਹਾਨੂੰ ਠੰਡ ਲੱਗ ਰਹੀ ਹੈ, ਤੁਸੀਂ ਠੰਡੇ ਜਾ ਕੇ ਬੈੱਡ ਦੇ ਵਿੱਚ ਪੈ ਗਏ ਤਾਂ ਉਹ ਤੁਸੀਂ ਔਖੇ ਹੁੰਦੇ ਹੋ। ਸੋ ਅੱਗ ਦੇ ਮੂਹਰੇ ਬੈਠ ਕੇ ਆਪਦੇ ਆਪ ਨੂੰ ਵਾਰਮ ਕਰਕੇ ਫਿਰ ਬੈੱਡ ਦੇ ਵਿੱਚ ਜਾਣਾ। ਬਾਈ ਆਵਾਜ਼ ਸੁਣਦੀ ਆ? ਹਾਂ, ਡੀਅਰ ਇਹ ਡੀਅਰ। ਜੇ ਆਪਾਂ ਹੰਟਿੰਗ ਕਰਦੇ ਹੁੰਦੇ ਹਾਂ, ਤੇ ਅੱਜ ਬਣ ਜਾਣੀ ਗੱਲ ਆਪਣੀ। ਮੈਂ ਤਾਂ ਪਹਿਲੀ ਵਾਰ ਬਾਤ ਸੁਣੀ ਹੈ। ਡੀਅਰ ਸਟੇਕ ਖਾਣੀ ਸੀ ਆਪਾਂ, ਇੱਥੇ ਵਾਧੂ ਆ। ਕਿੰਨਾ ਉੱਚੀ ਰਿੰਗਦਾ ਦੇਖਿਓ। ਹਾਂ, ਮੈਂ ਜਦੋਂ ਕੋਈ ਕੰਮ ਕੀਤਾ ਨਹੀਂ ਹੁੰਦਾ, ਪਹਿਲਾਂ ਕਿੰਨੀ ਝਿਜਕ ਹੁੰਦੀ ਹੈ ਵੀ ਪਤਾ ਨਹੀਂ ਕੀ ਹੋ ਜੂ, ਪਤਾ ਨਹੀਂ ਕਿਵੇਂ ਹੋ ਜੂ। ਜਿਹੜਾ ਸਨੋ 'ਚ ਅੱਗ ਦੇ ਦੁਆਲੇ ਬਹਿਣ ਦਾ ਉਹ ਹੈ, ਸਵਾਦ ਹੈ, ਇਹਦੀ ਗੱਲ ਅੱਡਦੀ ਹੈ। ਅਸਲ 'ਚ ਯਾਰ ਆਪਾਂ ਨੂੰ ਘਰੇ ਬੈਠਣ ਨੂੰ ਐਂ ਲੱਗੀ ਜਾਂਦਾ ਵੀ ਯਾਰ ਬਾਹਰ ਠੰਡ ਕਿੰਨੀ ਆ, ਉਹੀ ਡਰੀ ਜਾਂਦੇ ਆਪਾਂ ਵੀ ਪਤਾ ਨਹੀਂ ਕਿਵੇਂ ਸੌਵਾਂਗੇ, ਕੀ ਕਰਾਂਗੇ। ਆਪਾਂ ਹੁਣ ਇੰਨੀ ਵਾਰੀ ਆਏ ਆ ਤਾਂ ਕੀ ਹੁੰਦਾ ਹਨਾ। ਥੋੜੀ ਜੀ ਪ੍ਰੈਪਰੇਸ਼ਨ ਬੰਦਾ ਸਹੀ ਤਰੀਕੇ ਨਾਲ ਕਰ ਲੇ, ਥੋੜੀ ਨੌਲੇਜ ਲੈ ਲੇ ਵੀ ਕਿਵੇਂ ਮੈਂ ਰਹਿਣਾ, ਕਿਦੋਂ ਖਾਣਾ, ਕੀ ਖਾਣਾ ਹੈ, ਕਿਵੇਂ ਸੌਣਾ, ਕਿੱਥੇ ਸੌਣਾ।
ਕੋਈ ਠੀਕ ਇਸ਼ੂ ਹੈ? ਆਉਂਦਾ ਨਹੀਂ। ਕੋਈ ਇਸ਼ੂ ਨਹੀਂ ਆਉਂਦਾ। ਜਦੋਂ ਤੁਸੀਂ ਫਸ ਗਏ ਬਾਈ, ਹਾਂ ਉਦੋਂ ਹੀ ਐਕਸਪੀਰੀਅੰਸ ਕੰਮ ਆਉਂਦਾ ਨਾ। ਜੇ ਤਾਂ ਸਾਰਾ ਕੁਝ ਸਮੂਥਲੀ ਚੱਲੀ ਜਾਂਦਾ ਫਿਰ ਤਾਂ ਠੀਕ ਆ। ਮੰਨ ਲਾ ਜੇ ਕਾਰ ਫਸ ਗਈ, ਉਧਰੋਂ ਟਾਈਡ ਆ ਗਈ ਬੀਚ ਤੇ, ਉੱਥੇ ਤੁਹਾਡਾ ਐਕਸਪੀਰੀਅੰਸ ਕੰਮ ਆਉਂਦਾ ਹਨਾ। ਹਾਂ ਯਾਦ ਹੈ ਤੁਹਾਨੂੰ ਆਪਾਂ ਕੇਰਾਂ ਬਹੁਤ ਸਾਲ ਪਹਿਲਾਂ ਜਦੋਂ ਹੌਲਸ ਗੈਪ ਗਏ ਸੀਗੇ ਨਵੇਂ ਹਾਂ ਅਸੀਂ ਹੌਲਸ ਗੈਪ ਕੈਂਪਿੰਗ ਕਰਨ ਗਏ। ਉਦੋਂ ਖੈਰ ਮਤਲਬ ਅਰਲੀ 20s ਸੀਗੇ, ਨਵੇਂ ਆਸਟ੍ਰੇਲੀਆ ਆਏ ਸੀਗੇ। ਅਸੀਂ ਆਏ ਨਹੀਂ ਸੀ ਪਤਾ ਵੀ ਕੀ ਲੈਣਾ ਹੈ। ਟੈਂਟ ਲੈ ਲਿਆ, ਰਾਤ ਨੂੰ ਪੈ ਗਿਆ ਮੀਂਹ ਤੇ ਉੱਤੇ ਪੱਲੀਆਂ ਜਿਵੇਂ ਬੁੱਕਲ ਮਾਰ ਕੇ ਬੈਠੇ ਰਾਤ ਨੂੰ। ਟੈਂਟ ਦੀ ਬੁੱਕਲ ਮਾਰ ਕੇ ਰਾਤ ਕੱਢੀ ਹੈ। ਹਾਂ ਬਾਈ ਨੇ ਨਾ ਟੈਂਟ ਆਪਦਾ ਸਵੈਗ ਬੰਨਿਆ ਨੀਗਾ ਰਾਤ। ਬਾਈ ਉਵੇਂ ਵਿੱਚ ਉੱਠ ਖੜਿਆ ਤੇ ਟੈਂਟ ਉਹ ਦਰਖਤਾਂ ਚੋਂ ਲੱਭਿਆ। ਆਹ ਕੁਰਸੀ ਕਰਸੀਆਂ ਸਾਰਾ ਕੁਝ ਉੱਡ ਗਿਆ, ਰਾਤ ਬਾਹਰ ਹੀ ਰਹਿ ਗਿਆ। ਕਿਵੇਂ ਹੋ ਬਾਈ? ਮੈਂ ਬਾਹਰ ਨਿਕਲਿਆ, ਜਿੱਪ ਖੁੱਲੀ ਛੱਡਤੀ, ਜਿਹੜੀ ਵਿੱਚ ਦੀ ਬਾਹਰ ਨਿਕਲਿਆ ਉਹ ਹਵਾ ਦਾ ਬੁੱਲਾ ਆਇਆ, ਜਿੱਪ ਦੇ ਵਿੱਚ ਦੀ ਹਵਾ ਨਾਲ ਭਰ ਗਿਆ, ਉੱਥੋਂ ਚੱਕ ਲਿਆਂਦਾ। ਅਜੇ ਸ਼ੁਕਰ ਕਰ ਭੱਜ ਲੈ ਮਗਰ, ਨਹੀਂ ਤਾਂ ਗਾਹ ਨਾ ਜਾ ਵੜਦਾ ਕਿਤੇ। ਸਵੇਰ ਅਸੀਂ ਕੈਂਪ ਕੀਤਾ ਪੈਕ, ਬ੍ਰੈਕਫਾਸਟ ਬਣਾਈ ਤੇ ਚੱਲ ਪਏ ਮਾਊਂਟ ਮੈਟਲੌਕ ਵੱਲ। ਅਸੀਂ ਅਪਰ ਕਰੋਨਨਸ ਟਰੈਕ ਵਿੱਚ ਦੀ ਹੁੰਦੇ ਹੋਏ ਮਾਊਂਟ ਮੈਟਲੌਕ ਦੀ ਪੀਕ ਤੇ ਪਹੁੰਚਣਾ ਸੀ। ਇਹ ਟਰੈਕ ਬਹੁਤ ਹੀ ਸਲਿੱਪਰੀ ਤੇ ਕੱਟ ਅਪ ਸੀ, ਸੋ ਸਾਨੂੰ ਆਪਦੇ ਟਾਇਰ ਪ੍ਰੈਸ਼ਰ 25 PSI ਤੇ ਲਿਆਉਣੇ ਪਏ। ਆਫ ਰੋਡਿੰਗ ਕਰਨ ਵੇਲੇ ਟਾਇਰ ਪ੍ਰੈਸ਼ਰ ਘੱਟ ਕਰਨੇ ਬਹੁਤ ਜ਼ਰੂਰੀ ਆ। ਇੱਕ ਤਾਂ ਇਹਦੇ ਨਾਲ ਤੁਹਾਡੀ ਕਾਰ ਨੂੰ ਟਰੈਕਸ਼ਨ ਵੱਧ ਮਿਲਦੀ ਆ ਤੇ ਦੂਜਾ ਇਹ ਤੁਹਾਡੇ ਟਾਇਰਾਂ ਨੂੰ ਪ੍ਰੋਟੈਕਟ ਕਰਦਾ। ਜੇ ਕੋਈ ਲੱਕੜੀ ਪਈ ਹੋਵੇ ਜਾਂ ਕੋਈ ਤਿੱਖਾ ਪੱਥਰ ਪਿਆ ਹੋਵੇ ਤਾਂ ਉਹ ਤੁਹਾਡੇ ਟਾਇਰ ਦੇ ਵਿੱਚ ਖੁੱਬਦੀ ਨਹੀਂ ਗੀ, ਤੁਹਾਡਾ ਟਾਇਰ ਉਹਦੇ ਉੱਤੋਂ ਦੀ ਸੌਖਾ ਲੰਘ ਜਾਂਦਾ। ਕਿੰਨਾ ਕੁ ਅੱਗੇ? ਹੈਗਾ 10 ਕਿਲੋਮੀਟਰ। ਅੱਛਾ ਚਲੋ ਫਿਰ ਖਿੱਚੀ ਆਓ। ਓਕੇ ਜਿਵੇਂ ਅਸੀਂ ਮਾਊਂਟ ਮੈਟਲੌਕ ਦੀ ਪੀਕ ਦੇ ਨੇੜੇ ਆਏ ਤਾਂ ਟਰੈਕ ਬਹੁਤ ਸਲਿੱਪਰੀ ਤੇ ਰੌਕੀ ਹੋ ਗਈ ਸੀ, ਸੋ ਸਾਨੂੰ ਆਪਦੀਆਂ ਕਾਰਾਂ ਨੂੰ ਲੋ ਰੇਂਜ ਵਿੱਚ ਸ਼ਿਫਟ ਕਰਨਾ ਪਿਆ। ਮਾਊਂਟ ਮੈਟਲੌਕ ਵਿਕਟੋਰੀਆ ਵਿੱਚ ਵਨ ਆਫ ਦੀ ਹਾਈਐਸਟ ਡਰਾਈਵੇਬਲ ਪੀਕਸ ਆ। ਇਸੇ ਕਾਰਨ ਕਰਕੇ ਇਹ ਵਿਕਟੋਰੀਅਨ 4-wheel ਡਰਾਈਵਿੰਗ ਕਮਿਊਨਿਟੀ ਵਿੱਚ ਪਪੂਲਰ ਹੌਟ ਸਪੌਟ ਆ। 1800s ਦੇ ਵਿਕਟੋਰੀਅਨ ਗੋਲਡ ਰਸ਼ ਦੇ ਸਮੇਂ ਤੇ ਇੱਥੇ ਇੱਕ ਟਾਊਨ ਵੀ ਹੁੰਦਾ ਸੀ ਜੋ 1939 ਦੀਆਂ ਬੁਸ਼ਫਾਇਰਸ ਵਿੱਚ ਡਿਸਟਰੋਏ ਹੋ ਗਿਆ ਸੀ। ਇੱਥੇ ਗੋਲਡ ਮਾਈਨਸ ਦੇ ਰਿਮੇਨਸ ਹਜੇ ਤੱਕ ਵੀ ਮੌਜੂਦ ਹਨ। ਕਿਵੇਂ ਹੋ ਬਾਈ? ਠੰਡ ਲੱਗ ਰਹੀ, ਹੁਣ ਤਾਂ ਠੀਕ ਆ। ਬਰਫ਼ 'ਚ ਤਾਂ ਠੰਡ ਲੱਗਣੀ ਹੈ। ਮੈਂ ਠੰਡ ਹੀ ਵੇਖਣ ਆਈ ਸੀ। ਟਰੈਕ ਦੀ ਕੀ ਕੰਡੀਸ਼ਨ ਹੈ? ਚੱਕ ਮਾਰ ਦਊਂ ਤਾਂ। ਹਾਂ ਇਹ ਕੀ ਪਤਾ ਕਦੋਂ ਗ੍ਰੇਡ ਕੀਤੀਆਂ ਹੋਣੀਆਂ, ਇਹ ਸਮਰ ਦੇ ਸਟਾਰਟਿੰਗ 'ਚ ਕੀਤੀਆਂ ਹੋਣੀਆਂ। ਤੇ ਫਾਈਨਲੀ ਅਸੀਂ ਸਲਿੱਪਰੀ ਤੇ ਰੌਕੀ ਟਰੈਕਸ ਨੂੰ ਕਵਰ ਕਰਦੇ ਹੋਏ ਪਹੁੰਚ ਗਏ ਮਾਊਂਟ ਮੈਟਲੌਕ ਦੀ ਪੀਕ ਤੇ। ਇਹ ਪੀਕ ਸਾਡੇ ਕੈਂਪ ਤੋਂ ਡੇਢ ਘੰਟੇ ਦੀ ਡਰਾਈਵ ਤੇ ਸੀ। ਮਾਊਂਟ ਮੈਟਲੌਕ ਤੇ ਆ ਗਏ ਆ। ਹਾਂ ਪੀਕ ਤੇ ਆ ਗਏ ਹੈ ਹਾਂ। ਤੇ ਇੱਥੇ ਲੱਗਿਆ ਹੋਇਆ ਆਹ ਫਾਇਰ ਆਬਜ਼ਰਵੇਸ਼ਨ ਟਾਵਰ 1939 ਚ ਬਣਿਆ ਸੀ ਇਹ, ਜਦੋਂ ਇੱਥੇ ਬਲੈਕ ਫਰਾਈਡੇ ਫਾਇਰਸ ਸੀ ਨਾ। ਉਸ ਤੋਂ ਬਾਅਦ ਇਹਨਾਂ ਨੇ ਅਪਗ੍ਰੇਡ ਕੀਤਾ ਹੁਣ ਇਹ ਫੰਕਸ਼ਨ। ਇੱਕ ਹੋਰ ਗੱਲ ਹੈ, ਵਿਕਟੋਰੀਆ 'ਚ ਜਿਹੜੇ ਐਲਪਾਈਨ ਰੀਜਨ 'ਚ ਬਹੁਤ ਘੱਟ ਪਹਾੜ ਇਹ ਜਿਹੇ ਆ ਜਿੱਥੇ ਤੁਸੀਂ ਕੈਂਪ ਕਰ ਸਕਦੇ ਹੋ। ਹਾਂ ਨਹੀਂ ਤਾਂ ਤੁਹਾਨੂੰ ਰਿਜ਼ੋਰਟ ਹੈ, ਸਾਰੇ ਰਿਜ਼ੋਰਟ 'ਚ ਹੀ ਰਹਿਣਾ ਪੈਂਦਾ ਵਿੰਟਰ 'ਚ। ਤੇ ਮਾਊਂਟ ਮੈਟਲੌਕ ਇਜ਼ ਵਨ ਆਫ ਦਾ ਫਿਊ ਜਿੱਥੇ ਤੁਸੀਂ ਇੱਥੇ ਬੁਸ਼ ਕੈਂਪ ਕਰ ਸਕਦੇ ਹੋ। ਫਿਰ ਆਪਾਂ ਰਾਤ ਕੀਤਾ ਹਾਂ ਹਨਾ। ਤੇ ਬਈ ਠੰਡ ਵਾਵਾ ਯਾਰ ਇੱਥੇ। ਠੰਡ ਤਾਂ ਹੈਗੀ ਹੈ, ਪਰ ਜੇ ਕਿਸੇ ਕੈਲਗਰੀ ਵਾਲਿਆਂ ਨੂੰ ਭੇਜਤੀ ਵੀਡੀਓ, ਉਹ ਕਹਿਣਗੇ ਵੀ ਹੈ 1 ਡਿਗਰੀ 2 ਡਿਗਰੀ ਠੰਡ ਮੰਨਦੇ ਹੋ ਤੁਸੀਂ। ਨਿਕਰਾਂ ਕਰਦੇ ਰਹਿੰਦੇ ਹੈ। ਹਾਂ ਉਹ ਕਹਿੰਦੇ -40 ਨੂੰ ਉਸ ਤਾਂ ਠੰਡ ਕਹਿਣੇ ਆ, ਮਾਈਨਸ ਜਦੋਂ 10 ਵੀ ਹੋਵੇ ਉਹਦੇ ਵੀ ਕਹਿੰਦੇ ਆ ਵੀ ਅੱਜ ਟੈਂਪਰੇਚਰ ਠੀਕ ਹੈ। 3-4 ਲੇਅਰ ਪਾ ਰੱਖੇ ਨਾਲੇ।
ਮਿੱਤਰੋ ਇੱਥੇ ਓਨਲੀ 4 ਵੀਲ ਡਰਾਈਵ ਜ਼ਰੂਰੀ ਆ। ਆਪਾਂ ਅੱਜ ਕਢਾਉਂਦੇ ਅੱਜ ਮੁੰਡੇ। ਵਿਕਟੋਰੀਅਨ ਹਾਈ ਕੰਟਰੀ ਹੈ ਜਿਹੜੀ, ਇਹ ਬਹੁਤ ਹੀ ਮੜੀ ਤੇ ਕਲਈ ਏਰੀਆ ਹੈ। ਨੰਬਰ ਇੱਥੇ ਆਉਣ ਵਾਸਤੇ ਤੁਹਾਡੇ ਕੋਲ ਕੇਪੇਬਲ 4 ਵੀਲ ਡਰਾਈਵ ਹੋਣੀ ਬਹੁਤ ਜ਼ਰੂਰੀ ਆ। ਇਸ ਤੋਂ ਇਲਾਵਾ ਤੁਸੀਂ ਆਉਣ ਤੋਂ ਪਹਿਲਾਂ ਪਾਰਕਸ ਵਿਕਟੋਰੀਆ ਦੀ ਵੈਬਸਾਈਟ ਤੇ ਚੈੱਕ ਕਰ ਲੈਣਾ, ਕਿਉਂਕਿ ਇਹ ਸੀਜ਼ਨਲ ਟਰੈਕ ਕਲੋਜ਼ਰਸ ਹੁੰਦੇ ਆ ਇੱਥੇ ਬਹੁਤ ਸਾਰੀਆਂ ਜਿਹੜੀਆਂ ਸਾਈਡ ਟਰੈਕਸ ਆ ਉਹਨਾਂ ਨੂੰ ਇਹ ਵਿੰਟਰ ਵਿੱਚ ਕਲੋਜ਼ ਕਰ ਦਿੰਦੇ ਆ। ਸੋ ਤੁਹਾਨੂੰ ਇੱਥੇ ਕੋਈ ਨਾਸਟੀ ਸਰਪ੍ਰਾਈਜ਼ ਨਾ ਹੋਵੇ, ਘਰੋਂ ਤੁਸੀਂ ਜਿਹੜੀ ਪਾਰਕਸ ਵਿਕਟੋਰੀਆ ਦੀ ਵੈਬਸਾਈਟ ਚੈੱਕ ਕਰਕੇ ਆਇਓ। ਮਾਊਂਟ ਮੈਟਲੌਕ ਦੇ ਅਰਾਊਂਡ ਜਿਹੜਾ ਵਾਈਡਰ ਏਰੀਆ, ਇੱਥੇ 1800s ਦੇ ਵਿੱਚ 골ਡ ਮਾਈਨਿੰਗ ਹੁੰਦੀ ਸੀ। ਮਾਊਂਟ ਮੈਟਲੌਕ ਤੇ ਥੋੜਾ ਸਮਾਂ ਬਿਤਾਉਣ ਤੋਂ ਬਾਅਦ ਅਸੀਂ ਡਿਸਾਈਡ ਕੀਤਾ ਕਿ ਇੱਥੇ ਵੁੱਡਸ ਪੁਆਇੰਟ 골ਡ ਮਾਈਨ ਦੇ ਜੋ ਰਿਮੇਨਸ ਆ ਉਹਨੂੰ ਜਾ ਕੇ ਚੈੱਕ ਆਊਟ ਕਰਦੇ ਹਾਂ। ਇਹ ਸਾਡੇ ਤੋਂ ਘੰਟੇ ਦੀ ਡਰਾਈਵ ਤੇ ਸੀ ਵਾਇਆ ਜੌਨਸਨ ਹਿਲ ਟਰੈਕ। ਬਾਈ ਇੱਥੇ ਹਿਸਟੋਰਿਕ ਮਾਰਕਰ ਆ 4 ਵੀਲ ਡਰਾਈਵ ਟਰੈਕ ਜਾਂਦੀ ਆ, ਵੇਖ ਚਲੋ ਕੀ ਮਾਰਕਰ ਕਾਹਦਾ ਹੋਊਗਾ ਇਹ? ਯਾਰ ਕੋਈ ਡਿਟੇਲ ਤਾਂ ਲਿਖੀ ਨਹੀਂ, ਐਂ ਲਿਖਿਆ ਹਿਸਟੋਰਿਕ ਮਾਰਕਰ। ਹੁਣ ਜਾ ਕੇ ਹੀ ਪਤਾ ਲੱਗੂਗਾ ਕੀ ਆ। ਚਲੋ ਮਾਰੋ ਲੈਫਟ। ਓਕੇ ਉੱਥੇ ਲਿਖਿਆ ਸੀਗਾ ਮਾਰਕ ਜਿਹਾ ਸੀਗਾ ਹਿਸਟੋਰਿਕ ਮਾਰਕਰ ਆ, ਉੱਥੇ ਬੋਰਡ ਲੱਗਿਆ ਸੀ। ਹਾਂ ਹੁਣ ਤਾਂ ਜਾਣਾ ਹੀ ਪੈਣਾ ਬਾਈ, ਇੱਥੋਂ ਆਪਾਂ ਯੂ ਟਰਨ ਦਾ ਵੱਜਦਾ ਨਹੀਂ। ਉੱਥੇ ਲਿਖਿਆ ਸੀਗਾ, ਉੱਥੇ ਬੋਰਡ ਸੀਗਾ ਕਿ ਹਿਸਟੋਰਿਕ ਮਾਰਕਰ ਆ। ਅਸੀਂ ਆਖਿਆ ਚਲੋ ਵੇਖਦੇ ਹਾਂ ਕਿਹੜਾ ਹਿਸਟੋਰਿਕ ਮਾਰਕਰ ਆ। ਇਹ ਤਾਂ ਸਾਨੂੰ ਜਮਾਂ ਥਿਕ ਬੁਸ਼ ਚ ਲੈ ਆਇਆ, ਪਹਾੜੀ ਤੋਂ ਥੱਲੇ ਵੈਲੀ ਇੰਨੀ ਨੂੰ 2-3 ਕਿਲੋਮੀਟਰ ਥੱਲੇ ਨੂੰ ਆ ਗਏ ਆ। ਦੇਖਦੇ ਹਾਂ ਜਾ ਕੇ ਕੀ ਆ। ਹੋਪਫੁਲੀ ਵਰਥ ਦੀ ਡਰਾਈਵ। ਇਹ ਟਰੈਕ ਬਹੁਤ ਹੀ ਓਵਰਗ੍ਰੋਨ ਸੀ, ਸੋ ਵੇਖਣ ਨੂੰ ਲੱਗ ਰਿਹਾ ਸੀ ਜਿਵੇਂ ਇੱਥੇ ਬਹੁਤ ਲੋਕ ਆਏ ਨਹੀਂ। ਸੋ ਅਸੀਂ ਡਿਸਾਈਡ ਕੀਤਾ ਕਿ ਜਾਂ ਤਾਂ ਆਪਾਂ ਹਿਸਟੋਰਿਕ ਮਾਰਕਰ ਆ ਜਿਹੜਾ ਮਿਸ ਕਰਤਾ, ਤੇ ਜਾਂ ਉਹ ਇੱਥੇ ਐਨੀਮੋਰ ਹੈ ਨਹੀਂਗਾ। ਅਸੀਂ ਇੱਥੇ ਯੂ ਟਰਨ ਮਾਰ ਕੇ ਵਾਪਸ ਜਾਣ ਦਾ ਫੈਸਲਾ ਲਿਆ। ਹਿਸਟੋਰਿਕ ਮਾਰਕਰ ਨੂੰ ਇੱਥੇ ਸਾਲੀ ਕਿਹੜੀ ਜਿਉਣੇ ਮੋੜ ਦੀ ਸਮਾਧ ਹੋਣੀ ਹੈ। ਹਿਸਟੋਰਿਕ ਮਾਰਕਰ ਤਾਂ ਸਾਨੂੰ ਨਹੀਂ ਲੱਭਿਆ, ਪਰ ਸਾਨੂੰ ਥੋੜੀ ਜਿਹੀ ਕਲੀਅਰੈਂਸ ਮਿਲ ਗਈ ਜਿੱਥੋਂ ਅਸੀਂ ਆਪਦੀਆਂ ਕਾਰਾਂ ਮੋੜ ਲਈਆਂ ਤੇ ਅਸੀਂ ਚੱਲ ਪਏ ਆਪਦੇ ਓਰੀਜਨਲ ਡੈਸਟੀਨੇਸ਼ਨ ਵੱਲ, ਜੋ ਕਿ ਸੀ ਵੁੱਡਸ ਪੁਆਇੰਟ ਹਿਸਟੋਰੀਕਲ 골ਡ ਮਾਈਨ। ਤੁਸੀਂ ਇੱਥੇ ਪਿੱਛੇ ਲਾ ਜਾਓ ਕਾਰ ਨੂੰ, ਮੈਂ ਤੁਹਾਡੇ ਤੋਂ ਗਾਂਹ ਲੈ ਜਾਊਂਗਾ, ਫਿਰ ਜਦੋਂ ਮੈਂ ਤੁਹਾਡੇ ਮਗਰ ਲਾ ਲੂੰਗਾ ਯੂ ਟਰਨ ਮੈਂ ਤੋਂ ਮਾਰ ਕੇ 3 ਪੁਆਇੰਟ। ਮਾਈਨ ਵੱਲ ਨੂੰ ਜਾਂਦਿਆਂ ਨੂੰ ਸਾਨੂੰ ਰਾਸਤੇ ਵਿੱਚ ਆਇਆ ਹਿਸਟੋਰਿਕ 골ਡ ਮਾਈਨ ਟਾਊਨ ਵੁੱਡਸ ਪੁਆਇੰਟ। ਇਹ ਪਿੰਡ ਪਹਾੜੀਆਂ ਦੇ ਨਾਲ ਘਿਰਿਆ ਹੋਇਆ ਹੈ ਤੇ ਇਹ 1800 ਦੇ 골ਡ ਰਸ਼ ਦੇ ਵਿੱਚ ਐਸਟੈਬਲਿਸ਼ ਕੀਤਾ ਗਿਆ ਸੀ। ਕਿਸੇ ਟਾਈਮ ਤੇ ਇਹਦੀ ਪੋਪੂਲੇਸ਼ਨ ਸੀ 30,000 ਤੇ ਇੱਥੇ 36 ਪਬਸ ਸੀਗੇ। ਅੱਜ ਇੱਥੇ ਸਿਰਫ ਇੱਕ ਹੋਟਲ ਆ ਤੇ ਬਹੁਤ ਹੀ ਘੱਟ ਲੋਕ ਰਹਿੰਦੇ ਆ ਇੱਥੇ ਅੱਜ ਵੀ ਤੁਸੀਂ 골ਡ ਮਾਈਨਿੰਗ ਏਰਾ ਦੀਆਂ ਬਿਲਡਿੰਗਾਂ ਤੇ ਉਦੋਂ ਦੇ ਕੁਝ ਰੈਲਿਕ ਵੇਖ ਸਕਦੇ ਹੋ। ਵਿਕਟੋਰੀਆ ਦੀਆਂ ਬਹੁਤ ਹੀ ਘੱਟ ਆਪਰੇਸ਼ਨਲ 골ਡ ਮਾਈਨਸ ਵਿੱਚੋਂ ਇੱਕ ਇੱਥੇ ਹੈ ਜਿਸ ਦਾ ਨਾਮ ਹੈ ਮਾਰਨਿੰਗ ਸਟਾਰ ਮਾਈਨ ਤੇ ਉਹਦੇ ਵਿੱਚ ਅੰਡਰਗਰਾਉਂਡ 골ਡ ਮਾਈਨਿੰਗ ਹੁੰਦੀ ਹੈ। ਜਦੋਂ ਆ ਪੰਪ ਬੰਦ ਹੋਇਆ ਇਸ ਟਾਊਨ 'ਚ, ਫਿਊਲ ਦਾ ਪ੍ਰਾਈਸ ਸੀਗਾ 2 ਸੈਂਟ ਪਰ ਲੀਟਰ। ਅਸੀਂ ਪਹੁੰਚ ਗਏ ਵੁੱਡਸ ਪੁਆਇੰਟ। ਵੁੱਡਸ ਪੁਆਇੰਟ ਦੇ ਵਿੱਚ ਆ ਇੱਥੇ ਇੱਕ ਸਾਨੂੰ 골ਡ ਮਾਈਨ ਦੀ ਰਿਮੇਨਸ ਮਿਲੇ ਆ। ਉੱਥੇ 골ਡ ਰਸ਼ ਸੀਗਾ ਇੱਥੇ 1920s 'ਚ ਤੇ ਆ ਮਾਈਨਸ ਦੇ ਰਿਮੇਨਸ ਇੱਥੇ ਹਜੇ ਹੈਗੇ ਆ। ਪਾਣੀ ਭਰਿਆ ਹੋਇਆ, ਪਤਾ ਨਹੀਂ ਹੁਣ ਉਹ ਸ਼ਾਫਟ ਆ ਜਿਹੜੀ ਵਿੱਚ ਡੂੰਘੀ ਆ ਕਿ ਸੀਲ ਕੀਤੀ ਹੋਈ ਆ। ਵੁੱਡਸ ਪੁਆਇੰਟ ਤੋਂ ਚੱਲ ਕੇ ਅਸੀਂ ਜੌਨਸਨ ਹਿਲ ਟਰੈਕ ਤੇ ਚੜ੍ਹੇ ਹੀ ਸੀ, ਸਾਨੂੰ ਸਾਡਾ ਪਹਿਲਾ ਆਬਸਟੈਕਲ ਆ ਗਿਆ। ਇਹ ਸੀ ਗੋਲਬਨ ਰਿਵਰ। ਲਓ ਜੀ, ਰਿਵਰ ਕ੍ਰਾਸਿੰਗ ਆ ਗਈ। ਕਿਸੇ ਵੀ ਰਿਵਰ 'ਚ ਨੂੰ ਕ੍ਰਾਸ ਕਰਨ ਤੋਂ ਪਹਿਲਾਂ ਜ਼ਰੂਰੀ ਹੁੰਦਾ ਵੀ ਉਹਦੇ ਪਾਣੀ ਦਾ ਲੈਵਲ ਚੈੱਕ ਕਰ ਲਓ। ਮੈਂ ਤਾਂ ਨਹੀਂ ਵਰਦਾ, ਠੰਡ ਬਹੁਤ ਆ ਭਰਾਵਾ। ਮੈਂ ਅਸੀਂ ਤੇ ਬਰਫ ਹੀ ਧੋਂਦੀ ਆ ਫਰ ਤੇ। ਇੱਕ ਤਾਂ ਬਾਈ ਨੂੰ ਠੰਡ ਬਹੁਤ ਲੱਗਦੀ ਹੈ।
ਪਾਣੀ ਠੰਡਾ ਹੋਣ ਕਰਕੇ ਸਾਡੇ ਤੋਂ ਰਿਵਰ ਦੇ ਵਿੱਚ ਤਾਂ ਵੜਿਆ ਨਹੀਂ ਗਿਆ। ਅਸੀਂ ਬਾਹਰ ਖੜ੍ਹ ਕੇ ਦੇਖਿਆ, ਸਾਨੂੰ ਲੱਗਿਆ ਜਿਵੇਂ ਕ੍ਰਾਸਿੰਗ ਦੇ ਐਜਿਸ ਤੇ ਪਾਣੀ ਬਾਹਲਾ ਡੂੰਘਾ ਨਹੀਂ, ਵਿਚਾਲੇ ਤਾਂ ਲੱਗ ਰਿਹਾ ਸੀ ਜਿਵੇਂ ਟੋਆ ਹੁੰਦਾ, ਬਟ ਐਜਿਸ ਤੇ ਲੱਗਦਾ ਸੀ ਵੀ ਕਾਰ ਲੰਘ ਜੂ। ਜਦੋਂ ਕੋਈ ਰਿਵਰ ਕ੍ਰਾਸਿੰਗ ਆਵੇ, ਇਹ ਬਹੁਤ ਜ਼ਰੂਰੀ ਹੁੰਦਾ ਕਿ ਕਾਰ ਨੂੰ ਖੜਾ ਕੇ ਰਿਵਰ ਦੀ ਡੈਪਥ ਨੂੰ ਚੈੱਕ ਕੀਤਾ ਜਾਵੇ। ਬਾਹਰ ਖੜਿਆਂ ਨੂੰ ਲੱਗਦਾ ਵੀ ਰਿਵਰ ਬਹੁਤ ਡੂੰਘਾ ਨਹੀਂ ਹੋਊ, ਇਹ ਆਪਟੀਕਲ ਇਲੂਜ਼ਨ ਕਰਕੇ ਹੁੰਦਾ। ਸੋ ਵਿੱਚ ਜਾ ਕੇ ਪਾਣੀ ਦੇ ਅਸਲ 'ਚ ਪਤਾ ਲੱਗਦਾ ਉਹਦੀ ਡੂੰਘਾਈ ਕਿੰਨੀ ਆ। ਦੂਜਾ ਫਾਇਦਾ ਇਹਦਾ ਇਹ ਆ ਕਿ ਜਦੋਂ ਤੁਸੀਂ ਕਾਰ ਖੜਾ ਕੇ ਰਿਵਰ ਦੀ ਡੈਪਥ ਚੈੱਕ ਕਰਦੇ ਹੋ ਤਾਂ ਤੁਹਾਡੀ ਕਾਰ ਨੂੰ ਥੋੜ੍ਹਾ ਜਿਹਾ ਠੰਡਾ ਹੋਣ ਦਾ ਮੌਕਾ ਮਿਲ ਜਾਂਦਾ, ਨਹੀਂ ਤਾਂ ਤੁਹਾਡੀ ਡਿਫ, ਤੁਹਾਡੀ ਟਰਾਂਸਫਰ ਕੇਸ, ਤੁਹਾਡੀ ਟਰਾਂਸਮਿਸ਼ਨ, ਇਹਨਾਂ ਵਿੱਚ ਤੇਲ ਬਹੁਤ ਹੀ ਗਰਮ ਹੋਇਆ ਹੁੰਦਾ। ਤੇ ਜਦੋਂ ਤੁਸੀਂ ਇੱਕਦਮ ਉਹਨੂੰ ਠੰਡੇ ਪਾਣੀ 'ਚ ਪਾ ਦਿੰਦੇ ਹੋ ਤਾਂ ਤੇਲ ਠੰਡਾ ਹੋ ਜਾਂਦਾ ਤੇ ਸੀਲ ਵਿੱਚ ਸੂਤਾ ਵੱਜ ਜਾਂਦਾ ਤੇ ਤੁਹਾਡਾ ਜਿਹੜਾ ਤੇਲ ਆ ਉਹ ਕੰਟੈਮੀਨੇਟ ਹੋ ਜਾਂਦਾ। ਵੈਸੇ ਤਾਂ ਮੋਸਟ ਮਾਡਰਨ ਕਾਰਾਂ ਦੇ ਬਰੀਦਰ ਲੱਗੇ ਹੁੰਦੇ ਆ, ਬਟ ਫਿਰ ਵੀ ਇਹ ਗੁੱਡ ਪ੍ਰੈਕਟਿਸ ਆ। ਰਿਵਰ ਕ੍ਰਾਸਿੰਗ ਕਰਨ ਵੇਲੇ ਕਾਰ ਨੂੰ ਰਿਵਰ ਦੇ ਵਿੱਚ ਆਰਾਮ ਨਾਲ ਇੱਕ ਵਾਰੀ ਜਾਣ ਦੇਣਾ ਤੇ ਉਸ ਤੋਂ ਬਾਅਦ ਥੋੜ੍ਹੀ ਜਿਹੀ ਪੇਸ ਬਣਾ ਕੇ ਰੱਖਣੀ ਆ। ਸਟੈਡੀ ਪੇਸ ਤੇ ਜਾਣ ਨਾਲ ਤੁਹਾਡੀ ਕਾਰ ਤੇ ਅੱਗੇ ਇੱਕ ਬੋ ਵੇਵ ਬਣ ਜਾਂਦੀ ਆ ਜਿਹੜੀ ਪਾਣੀ ਨੂੰ ਤੁਹਾਡੀ ਕਾਰ ਤੋਂ ਦੂਰ ਧੱਕਦੀ ਆ। ਜੇ ਤੁਸੀਂ ਪੂਰੀ ਸਪੀਡ ਤੇ ਪਾਣੀ ਦੇ ਵਿੱਚ ਕਾਰ ਵਾੜਤੀ ਤਾਂ ਪਾਣੀ ਤੁਹਾਡੇ ਰੇਡੀਏਟਰ ਦੇ ਪੱਖੇ ਨੂੰ ਰੇਡੀਏਟਰ ਦੇ ਵਿੱਚ ਧੱਕ ਦਿੰਦਾ ਤਾਂ ਓਬਵੀਅਸਲੀ ਤੁਹਾਡਾ ਨੁਕਸਾਨ ਹੋ ਜਾਂਦਾ। ਗੋਲਬਨ ਰਿਵਰ ਸਾਡੇ ਪੈਰਲਲ ਚੱਲ ਰਿਹਾ ਸੀ ਤੇ ਥੋੜੀ ਦੂਰ ਜਾ ਕੇ ਇੱਕ ਰਿਵਰ ਕ੍ਰਾਸਿੰਗ ਹੋਰ ਆ ਗਈ ਜੋ ਕਿ ਪਹਿਲਾਂ ਵਾਲੀ ਰਿਵਰ ਕ੍ਰਾਸਿੰਗ ਨਾਲੋਂ ਕਾਫੀ ਡੀਪ ਸੀ। ਕੀ ਲੱਗਦਾ ਤੁਹਾਨੂੰ? ਵੇਖੀਏ। ਹਰੇਕ ਰਿਵਰ ਨੂੰ ਕ੍ਰਾਸ ਕਰਨ ਤੋਂ ਪਹਿਲਾਂ ਉਹ 'ਚ ਤੁਰ ਕੇ ਦੇਖ ਹੀ ਲਓ ਯਾਰ। ਨਾ ਯਾਰ ਨਮੂਨੀਆਂ ਕਰਾ ਲਾਂਗੇ, ਮੈਂ ਤਾਂ ਨਹੀਂ ਤੁਰਦਾ ਤੇ ਨਾ ਤਾਂ ਵੇਖਣ ਨੂੰ ਡੂੰਘਾ ਲੱਗਦਾ, ਜਿਹੜਾ ਪੱਟ ਡੂੰਘਾ ਜਿਹੜਾ ਏਰੀਆ ਮੀਟਰ ਤੋਂ ਉੱਤੇ ਆ। ਹਾਂ ਇਹ ਡੂੰਘਾ ਹੈ, ਟੋਆ ਨਾ ਇੱਥੇ। ਇਹ ਸਮਰ ਦੇ ਵਿੱਚ 4 ਵੀਲ ਡਰਾਈਵਾਂ ਆਉਂਦੀਆਂ, ਟੋਆ ਪਾਤਾ ਇੱਥੇ। ਬਾਈ ਕੀ ਵਰਡਿਕਟ ਹੈ ਫਿਰ? ਯਾਰ ਰਿਵਰ ਤੇਜ਼ ਵਗ ਰਿਹਾ, ਦੇਖਣ ਨੂੰ ਐਂ ਲੱਗਦਾ ਜਿਵੇਂ ਪਾਣੀ ਪੱਟ ਡੀਪ ਹੈਗਾ। ਉੱਤੇ ਸਨੋ ਪਿਘਲੀ ਜਾਂਦੀ ਹੈ ਨਾ, ਜਾਂ ਸਨੋ ਵੀ ਪਿਘਲੀ ਜਾਂਦੀ ਹੈ, ਕੁਝ ਮੀਂਹ ਵੀ ਪਈ ਜਾਂਦੇ ਆ ਤੇ ਪਾਣੀ ਮਤਲਬ ਹੈਗਾ ਡੂੰਘਾ। ਆਪਾਂ ਨਾ ਬੈਟਰ ਸੇਫ ਦੈਨ ਸੌਰੀ ਨਾ ਪੰਗਾ ਲੱਗੀ ਹੈ ਨਾ। ਹਾਂ ਨਾਲੇ ਆਪਾਂ ਨੂੰ ਇੱਥੇ ਬਹਾਨਾ ਮਿਲ ਜੂਗਾ, ਸਮਰ 'ਚ ਦੁਬਾਰੇ ਆ ਜਾਵਾਂਗੇ। ਹਾਂ ਸਮਰ 'ਚ ਨਾਲੇ ਕੈਂਪਿੰਗ ਸਪੌਟ ਬਹੁਤ ਵਧੀਆ ਇੱਥੇ, ਪ੍ਰਾਈਵੇਟ ਕੈਂਪਿੰਗ ਸਪੌਟ ਇੱਕ ਹਿਸਾਬ ਨਾਲ, ਨਾ ਕਿਸੇ ਦੀ ਦਖਲਅੰਦਾਜ਼ੀ, ਤਿੰਨੇ ਪਾਸੇ ਰਿਵਰ ਤੇ ਰਿਵਰ ਵੀ ਠੀਕ ਹੈ। ਮਤਲਬ ਐਂ ਇਹ ਕਿਹੜਾ ਆਏ ਆ ਵੀ ਜਿਵੇਂ ਆਪਣੇ ਕਹਿੰਦੇ ਹੁੰਦੇ ਆ ਉੱਥੇ ਦੇ ਡੋਬ ਹੈ। ਹਾਂ ਇੱਕ ਆਏ ਆ ਯਾਰ, ਇਹ ਗੋਲਡ ਰਸ਼ ਏਰੀਆ ਦੇ ਇਹ ਜਿਹੜੇ ਟਾਊਨ ਹੈ ਇੱਥੇ, ਏਰੀਆ ਵੇਖਣ ਵਾਲਾ, ਸਾਰਾ ਹੀ ਵੇਖਣ ਵਾਲਾ। ਹਾਂ ਸੋ ਮਤਲਬ ਆਪਾਂ ਸਪੈਸ਼ਲ ਟ੍ਰਿਪ ਬਣਾਵਾਂਗੇ ਕਦੇ ਇਸੇ, ਮਤਲਬ ਇਹ ਸਾਰਾ ਏਰੀਆ ਐਕਸਪਲੋਰ ਕਰਨ ਵਾਸਤੇ। ਹਾਂ ਸੋ ਇਹਨੂੰ ਆਪਾਂ ਸੇਵ ਕਰੀਏ ਉਦੋਂ ਲਈ। ਸਹੀ ਗੱਲ ਹੈ ਹਨਾ। ਚਲੋ ਇਸ ਤੋਂ ਮਤਲਬ ਇਹ ਗੱਲ ਹੈ ਵੀ ਜੇ ਤੁਸੀਂ ਕਿਸੇ ਵੀ ਚੀਜ਼ 'ਚ ਅਨਸ਼ੋਰ ਹੋ ਤਾਂ ਰਿਸਕ ਨਾ ਲਓ, ਤਾਂ ਅਗਲੇ ਵਾਰੀ ਟਰਾਈ ਕਰ ਅਗਲੇ, ਕਿਉਂਕਿ ਇੱਕ ਤਾਂ ਤੁਹਾਡਾ ਐਕਸਪੀਰੀਅੰਸ ਖਰਾਬ ਨਹੀਂ ਹੋਣਾ ਚਾਹੀਦਾ। ਹਾਂ ਹਨਾ, ਜੇ ਤੁਹਾਡਾ ਕੋਈ ਨੁਕਸਾਨ ਹੋ ਗਿਆ, ਤੁਹਾਡਾ ਐਕਸਪੀਰੀਅੰਸ ਖਰਾਬ ਹੋ ਗਿਆ ਤੁਹਾਡਾ, ਫਿਰ ਉਸ ਤੋਂ ਬਾਅਦ ਕੀ ਹੁੰਦਾ, ਅਗਲੀ ਵਾਰੀ ਤੁਹਾਡਾ ਸ਼ੌਂਕ ਖਰਾਬ ਹੋ ਜਾਂਦਾ ਉਸਦਾ। ਹਾਂ ਸੋ ਅਸੀਂ ਦੋਨਾਂ ਨੇ ਡਿਸਾਈਡ ਕੀਤਾ, ਸਾਡਾ ਓਪੀਨੀਅਨ ਸੇਮ ਸੀਗਾ। ਸੋ ਅਸੀਂ ਕਿਹਾ ਵੀ ਨਹੀਂ ਆਪਾਂ ਮਤਲਬ ਚਲੋ ਅਗਲੀ ਵਾਰੀ ਆ ਜਾ, ਕੋਈ ਚੱਕਰ ਨਹੀਂ, ਇਹ ਕਿਹੜਾ ਕਿਤੇ ਚੱਲਿਆ। ਹਾਂ ਜੇ ਤੁਸੀਂ ਬਾਹਲੇ ਚੁੱਲੇ ਫਿਰ ਤੁਸੀਂ ਗੱਡੀ ਵਿੱਚ ਵੀ ਕੱਢ ਵੀ ਸਕਦੇ ਹੋ। ਜਿਹੜੇ ਹਾਂ ਜੇ ਤੁਹਾਡੇ ਪੈਸੇ ਦੰਦੀਆਂ ਵੜਦੇ ਆ ਤੇ ਫੇਰ ਵਾੜ ਦਿਓ ਕਿ ਨਹੀਂ ਬਾਈ। ਜੇ ਪਾਪਾ ਜੀ ਦਾ ਬੈਂਕ ਬੈਲੈਂਸ ਚਾਹੁੰਦਾ ਫੇਰ ਠੀਕ ਆ, ਫੇਰ ਨਹੀਂ ਫਿਰ ਜਾਇਜ਼ ਵੀ ਆ ਯਾਰ। ਹਾਂ ਗੋਲਬਨ ਰਿਵਰ ਦੀ ਦੂਜੀ ਕ੍ਰਾਸਿੰਗ ਸਾਨੂੰ ਥੋੜੀ ਡੂੰਘੀ ਲੱਗੀ ਤੇ ਅਸੀਂ ਸੋਚਿਆ ਸਾਵਧਾਨੀ ਵਿੱਚ ਹੀ ਭਲਾਈ ਹੈ। ਅਸੀਂ ਮੁੜਨ ਦਾ ਡਿਸੀਜਨ ਲਿਆ, ਬਟ ਇਹ ਥਾਂ ਸਾਨੂੰ ਵਾਪਸ ਬੁਲਾ ਰਹੀ ਹੈ। ਹਿਸਟਰੀ, ਨੇਚਰ ਤੇ ਮਿਸਟਰੀਜ਼ ਨਾਲ ਭਰਿਆ ਹੋਇਆ ਇਹ ਇਲਾਕਾ ਅਸੀਂ ਫੇਰ ਖੋਜਾਂਗੇ, ਹੋਰ ਰਾਹਾਂ, ਹੋਰ ਐਡਵੈਂਚਰ ਤੇ ਹੋਰ ਕਹਾਣੀਆਂ ਲਈ।